ਹਾਂਜੀ ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ ਅੱਜ ਆਪਾਂ ਲੈਂਡ ਫੋਰਸ ਦਸ਼ਮੇਸ਼ ਅਮਰਗੜ੍ਹ ਦਾ ਰੋਟਾਵੇਟਰ ਤੇ ਇੱਧਰ ਆਪਣਾ ਲੈਂਕਨ ਦੇ ਰੋਟਾਵੇਟਰ ਦਾ ਕੰਪੈਰੀਜ਼ਨ ਕਰਾਂਗੇ ਜੀ ਫਰਕ ਕੀ ਹੈ ਦੋਨਾਂ ਦੇ ਵਿੱਚ ਨਾ ਇਹ ਆਮ ਰੋਟਾਵੇਟਰ ਹੈ ਮਤਲਬ ਜਿੱਦਾਂ ਨੋਰਮਲ ਹੁੰਦੇ ਆ ਬਲੇਡ ਇਹਦੇ ਸਿੰਪਲ ਨੇ ਆਪਣੇ ਸੀ ਟਾਈਪ ਅਤੇ ਇੱਧਰ ਇਹਨਾਂ ਦਾ ਗੇਅਰ ਬੋਕਸ ਲੱਗਿਆ ਅਤੇ ਫੱਟਾ ਜਿਹੜਾ ਹੈ ਥੋੜ੍ਹਾ ਜਿਹਾ ਇੱਕ ਗੁਲਾਈ ਵਿੱਚ ਜਿਵੇਂ ਆਮ ਦਾ ਹੈਗਾ ਫਰਕ ਨਾ ਉਸ ਤੋਂ ਬਾਅਦ ਸਿੰਪਲ ਸਪਰਿੰਗ ਜਿਹੜੇ ਆ ਉੱਤੇ ਲੱਗੇ ਆ ਇਹਨਾਂ ਦੇ ਅਤੇ ਇੱਧਰਲੇ ਪਾਸੇ ਜਿਹੜਾ ਹੈਗਾ ਇਹਦਾ ਆਹ ਵਾਇਲ ਦੇ ਵਿੱਚ ਹੈ ਅਤੇ ਆਹ ਚੀਜ਼ ਜਿਹੜੀ ਹੈ ਇਹਨਾਂ ਨੇ ਆ ਥੋੜ੍ਹੀ ਜਿਹੀ ਬੈਂਡ ਕਰਕੇ ਲਾਈ ਹੈ ਅਤੇ ਪਰ ਇਹ ਹੈ ਸਿੰਗਲ ਹੈ ਸਿੰਗਲ ਮਤਲਬ ਚਾਦਰ ਲੱਗੀ ਹੋਈ ਖਿੱਚ ਉਹੀ ਹੈ ਜਿਹੜਾ ਆਮ ਆਉਂਦਾ ਸੀ ਲੈਂਡ ਫੋਰਸ ਦਾ ਜਿਹਦੇ ਵਿੱਚ ਕਿ ਆਪਾਂ ਕਹਿ ਸਕਦੇ ਸੀਗੇ ਕਿ ਟੁੱਟ ਜਾਂਦਾ ਮਤਲਬ ਇੰਨਾ ਜਲਦੀ ਨਹੀਂ ਵਧੀਆ ਮਤਲਬ ਇਹਦੀ ਪਰਫੋਰਮੈਂਸ ਵੀ ਗੇਅਰ ਬੋਕਸ ਲੱਗਿਆ ਲੈਂਡ ਫੋਰਸ ਹੀ ਲੈ ਗਈ ਮੈਂ ਵਧੀਆ ਹੁਣ ਆਪਾਂ ਦੇਖਦੇ ਹਾਂ ਨਵਾਂ ਜਿਹੜਾ ਲੈਂਕਨ ਨੇ ਲਾਂਚ ਕੀਤਾ ਰੋਟਾਵੇਟਰ ਇਹਦੇ 'ਚ ਪਹਿਲਾਂ ਤਾਂ ਦੂਰੋਂ ਜਿਹੜਾ ਦੇਖਣ 'ਚ ਪਹਿਲੇ ਨੰਬਰ 'ਤੇ ਪਤਾ ਲੱਗਦਾ ਕਿ ਇਹਨਾਂ ਨੇ ਆਹ ਜਿਹੜੀ ਚਾਦਰ ਹੈ ਨਾ ਆਹ ਇਹ ਗੋਲ ਕਰਕੇ ਮੋੜ ਕੇ ਲਾਈਓ ਆ ਉਹ ਤੋਂ ਬਾਅਦ ਜਿਹੜਾ ਬਲੇਡ ਨੇ ਦੇਖਣ ਦੇ ਵਿੱਚ ਪਤਾ ਲੱਗਦਾ ਕਿ ਥੋੜ੍ਹੇ ਜਿਹੇ ਬਲੇਡ ਨੇ ਇਹਨਾਂ ਨੇ ਟੇਪਰ ਦੇ ਵਿੱਚ ਕਰੇ ਇਹ ਕਹਿਣ ਦਾ ਮਤਲਬ ਹੈ ਕਿ ਜਦੋਂ ਆਪਣਾ ਰੋਟਾਵੇਟਰ ਚੱਲਦਾ ਤਾਂ ਪਹਿਲਾਂ ਪੁਆਇੰਟ ਆਫ ਕੰਟੈਕਟ ਜਿਹੜਾ ਸੋਇਲ ਦਾ ਉਹ ਇੱਥੇ ਹੋਣਾ ਉਹ ਤੋਂ ਬਾਅਦ ਲੋਡ ਨੇ ਡਿਸਟ੍ਰੀਬਿਊਟ ਹੋ ਜਾਣਾ ਘਟੀ ਜਾਣਾ ਲੋਡ ਨੇ ਟੈਟਰ ਨੇ ਲੋਡ ਨਹੀਂ ਲੈਣਾ ਹੈਗਾ ਉਹ ਤੋਂ ਬਾਅਦ ਉਹਨਾਂ ਨੇ ਐਂਗਲ ਵਾਲੀ ਹਿੱਚ ਦਿੱਤੀ ਹੈ ਭਾਰੀ ਹਿੱਚ ਜਿਹਨੂੰ ਕਹਿੰਦੇ ਆ ਇਹ ਆਪਣੇ ਮਲਚਰ ਦੀ ਵੀ ਤਕਰੀਬਨ ਲੈਂਕਨ ਦੀ ਹਿੱਚ ਇੱਦਾਂ ਦੀ ਹੀ ਹੈ ਸੇਮ ਉਸ ਤੋਂ ਬਾਅਦ ਇਹਦੇ 'ਚ 10 ਫੁੱਟ ਰੋਟਾਵੇਟਰ ਹੈ ਅਤੇ 305 ਸੈਂਟੀਮੀਟਰ ਹੈ ਯਾਨੀ ਕਿ 10.25 ਸਵਾ ਕੁ 10 ਫੁੱਟ ਦਾ ਰੋਟਾਵੇਟਰ ਹੈਗਾ ਇਹ ਅਤੇ ਗੇਅਰ ਬੋਕਸ ਦੇਖਦੇ ਹਾਂ ਆਪਾਂ ਗੇਅਰ ਬੋਕਸ ਵੀ ਲੈਂਕਨ ਦਾ ਹੀ ਆਪਣਾ ਇਹਨਾਂ ਦਾ ਲੋਗੋ ਹੈ ਖੁਦ ਦਾ ਲੈਂਕਨ ਦਾ ਡਿਜ਼ਾਇਨ ਹੈ ਇੱਕ ਹੋਰ ਚੀਜ਼ ਦੇਖੀ ਇਹਨਾਂ ਦੀ ਫੱਟੇ ਦੀ ਫੱਟੇ ਦੀ ਉਹਦੇ ਨਾਲ ਲੈਂਡ ਫੋਰਸ ਨਾਲ ਥੋੜ੍ਹੀ ਜਿਹੀ ਗਲਾਈ ਹੈ ਜਿਹੜੀ ਇਹਦੀ ਵੱਧ ਆ ਅਤੇ ਥੱਲੇ ਨੂੰ ਨਾ ਥੋੜ੍ਹੇ ਇਹਨਾਂ ਨੇ ਪਾਈਪ ਜਿਹੜੀ ਹੈ ਮੋਟੀ ਐਂਗਲ ਬੈਂਡ ਕਰਕੇ ਉਹਦੇ ਵਿੱਚ ਸਪਰਿੰਗ ਦਿੱਤੇ ਆ ਥੱਲੇ ਨੇ ਉਹਦੇ ਵਿੱਚ ਸਪਰਿੰਗ ਲਾਏ ਆ ਇਹਨਾਂ ਚਾਰੇ ਜਿਹੜੇ ਸਪਰਿੰਗ ਨੇ ਨਾ ਥੱਲੇ ਲਾਏ ਵਾ ਇਹ ਹੋਰ ਕਿਸੇ ਕੰਪਨੀ ਦੇ ਰੋਟਾਵੇਟਰ 'ਚ ਨਹੀਂ ਆਉਂਦੇ ਹੈਗੇ ਇਹਨਾਂ ਦੇ ਕਹਿਣ ਦਾ ਉਹ ਹੈਗਾ ਮਤਲਬ ਕਿ ਇਹਦਾ ਫਾਇਦਾ ਇਹ ਆ ਕਿ ਇੱਕ ਤਾਂ ਮਿੱਟੀ ਦਾ ਲੈਵਲ ਜਿਹੜਾ ਹੈਗਾ ਆ ਉਹ ਵਧੀਆ ਹੁੰਦਾ ਅਤੇ ਦੂਜਾ ਕੀ ਹੈ ਕੁੱਬ ਨਹੀਂ ਪੈਂਦੀ ਰੋਟਾਵੇਟਰ ਨੂੰ ਪੇਂਟ ਮੈਟ ਪੇਂਟ ਕਹਿੰਦੇ ਜਿਵੇਂ ਆਮ ਮਾਸਚਰ ਦਾ ਜਾਂ ਹੋਰ ਰੋਟਾਵੇਟਰ ਦਾ ਰੰਗ ਜਾਂ ਫਿੱਕਾ ਪੈ ਜਾਂਦਾ ਕੁਛ ਟਾਈਮ ਬਾਅਦ ਨਾ ਇਹਨੇ ਫਿੱਕਾ ਨਹੀਂ ਪੈਣਾ ਇਹਨੇ ਇੱਦਾਂ ਹੀ ਰਹਿਣਾ ਰੋਟਾਵੇਟਰ ਨੂੰ ਉਸ ਤੋਂ ਬਾਅਦ ਇਹ ਸਾਈਡ ਵਾਲਾ ਗੇਅਰ ਹੈ ਜਿਹੜਾ ਇਹ 18, 38 ਅਤੇ 22 ਨੰਬਰ ਦਾ ਗੇਅਰ ਇਹ ਯੂਜ਼ ਕਰਦੇ ਇਹਦੇ 'ਚ ਇਹ 38 ਨੰਬਰ ਦੇ ਗੇਅਰ ਨੂੰ ਵੀ ਇਹਨਾਂ ਨੇ ਲੋਕ ਲਾਇਆ ਹੋਇਆ ਕਹਿੰਦੇ ਦੋ ਤਿੰਨੇ ਗਰਾਰੀਆਂ ਆਪਸ 'ਚ ਲੋਕ ਕਰੀਆਂ ਹੋਈਆਂ ਇਹਨਾਂ ਨੇ ਜਿਹਦੇ ਕਰਕੇ ਨਾ ਇੱਕਦਮ ਝਟਕਾ ਵੱਜਦਾ ਜਾਂ ਕੁਛ ਵੀ ਹੁੰਦਾ ਉਹਦੇ ਕਰਕੇ ਨਾ ਦੰਦੇ ਨਹੀਂ ਭੁੱਲਣੇ ਗੇਅਰ ਦੇ ਅਤੇ ਲਾਈਫ ਜਿਹੜੀ ਹੈ ਵਧੀਆ ਰਹੂਗੀ ਗੇਅਰ ਬੋਕਸ ਇੱਕ ਹੋਰ ਚੀਜ਼ ਹੈ ਇਹਨਾਂ ਨੇ ਦੱਸੀ ਕਿ ਆਪਣੇ ਆਹ ਵਾਲੇ ਇਹਦੇ ਵੀ ਹਿੱਸੇ ਵਿੱਚ ਨਾ ਸਾਰੇ 'ਚ ਗਰੀਸ ਆ ਇਹਦੇ 'ਚ ਓਇਲ ਨਹੀਂ ਹੈ ਆਹ ਵਾਲੇ ਗੇਅਰ ਬੋਕਸ ਦੇ ਵਿੱਚ ਅਤੇ ਗਰੀਸ ਜਿਹੜੀ ਹੈਗੀ ਆ ਆਪਣੀ ਹੈਗੀ ਆ ਗੇਅਰ ਓਇਲ 140 SE 140 ਇਹ ਕਹਿੰਦਾ ਇਹਨਾਂ ਦਾ ਹੈਗਾ ਕਿ ਜਿਹੜਾ ਇਹ ਆਪਣਾ ਰੋਟਾਵੇਟਰ ਕੁਛ ਟਾਈਮ ਚੱਲਣ ਤੋਂ ਬਾਅਦ ਗਰੀਸ ਥੋੜ੍ਹੀ ਥਿੱਕ ਹੋ ਜੂਗੀ ਪਤਲੀ ਹੋ ਜੂਗੀ ਅਤੇ ਜਦੋਂ ਠੰਡਾ ਹੋਇਆ ਤਾਂ ਬਾਸ ਉਹਨੇ ਉਸ ਆਪਣੀ ਪੋਜੀਸ਼ਨ ਦੇ ਵਿੱਚ ਆ ਜਾਣਾ ਗਰੀਸ ਵਾਲੇ 'ਚ ਫੋਮ 'ਚ ਆ ਜਾਣਾ ਮੈਂਟੇਨੈਂਸ ਜਮ੍ਹਾਂ ਘੱਟ ਜਾਣੀ ਆਪਣੇ ਉਹ ਤੋਂ ਬਾਅਦ ਜਿਵੇਂ ਆ ਇੱਕ ਚੀਜ਼ ਹੋਰ ਦੇਖੀ ਜਿਵੇਂ ਆਹ ਕੋਨੀਕਲ ਵੈਲਡਿੰਗ ਕਹਿੰਦੇ ਆ ਇਹਨੂੰ ਇਹ ਆਪਣੇ ਨਾ ਸਾਰੇ ਇਹਨਾਂ ਨੇ ਕਰੀ ਉਹ ਆ ਕਿੰਨੇ ਹਿੱਸਿਆਂ 'ਚ ਕਰੀ ਆ ਜਦਕਿ ਲੈਂਡ ਫੋਰਸ ਦੇ ਵਿੱਚ ਆਹ ਚੀਜ਼ ਨਹੀਂ ਹੈਗੀ ਦੇਖਣ ਨੂੰ ਮਿਲੀ ਆਪਾਂ ਨੂੰ ਨਾ ਇੱਧਰਲੀ ਸਾਈਡ ਵੀ ਸਿੰਪਲ ਬਿਲਡਿੰਗ ਇੱਧਰ ਵੀ ਨਹੀਂ ਹੈ ਕੁਛ ਇੱਧਰ ਵੀ ਨਹੀਂ ਹੈ ਕੁਛ ਇੱਧਰ ਵੀ ਨਹੀਂ ਹੈ ਕੁਛ ਹੈ ਨਾ ਚਲੋ ਠੀਕ ਹੈ ਸਰ ਧੰਨਵਾਦ ਸਾਰਿਆਂ ਨੂੰ ਦੇਖਣ ਲਈ